मेरे वालों प्यार भरी सत श्री अकाल जी, होर दसो सब ठीक हो। तो अज असी आए थे मत्था टेकन माता राणी जी, तो मेरे पिछे सामने माता जी का मंदिर बनया गा। साढ़े बहुत पुरानिया माता राणिया ने गिया इतने बसड़िया का मत्था टेकता गा। बड़ी संगत आँदी है, सवेरे लग जाती है संगत 3 बजे तो। आओ तुसी भी, ये जिहड़ा तलवंडी तो पट्टीवाल नूं सड़क जाती है भवानीगढ़ नूं, वह सड़क के उपर ही मंदिर बनया होगा। तो बहुत वधिया मंदिर बनया होगा। तो हुण साडी सारी टीम मत्था टेकन आई सी, तो हुण बस टेक देंगे मत्था, नाले तुहानूं दिखाने आगे मंदिर। सामने देखो मंदिर की जगह जी सारी, ये पिछे भी काफ़ी साफ सफाई करी हुई है मुंडिया ने। देखो इधर सारी साफ सफाई जी की हुई है। इधर सारा मिट्टी भी कढ़ते हैं लोग, आके इतने संगत जी सवेरे सवेरे आँदी है वो मिट्टी भी कढ़ती है। तो देखो इधर बहुत वधिया जगह बनी हुई है। तो आ अंदरों मंदिर है जी माता राणी का। कमेंटा के जय माता दी जरूर लिख दौ। इधर भी छोटे मोटे होर बहुत मंदिर बनाए हुए हैं। देखो माता राणी ते मत्था टेक रहे हैं जी, साल बाद एक दिन आते हैं गे। तो पिंड की पंचायत सरदार प्रितपाल सिंह जी, सरपंच तुंडी मलिक, कर रहे लंगर की सेवा, गर्मा गर्म दुध के नाल मखाने। सरपंच साहब मुंडे वधिया चल रहे हैं ना? बहुत बड़ी संगत लोगों थोड़ी लेट हो गई, संगत इन्नी सी तकरीबन मेरा मेरे हिसाब नाल 400 तो 500 बंदा मत्था टेक गया। सिर्फ 2:30 बजे शुरू हो गई संगत। हाँ अभी भी सवेरे काफ़ी सजरे आ गए थे। हाँ जी हाँ जी हाँ जी, ये साढ़े पुरातन रीति रिवाजा ने साड़िया जी, पुरातन समय तो साडा चलिया होंदा जी। जो तो असीं इस पिंड आए हैं 1947 तो बाद, ये उदू पहलों से चलिया जी। मैं लगता हूँ तो मंदिर की सारी भी नवी हो गई है ना जी, पिछली बारी मैं लगता पिछली बारी। हाँ जी, ये सारा गुरबख सिंह सिंह हौलदार जी। अच्छा जी, उसकी डैथ हो गई जी। अच्छा, उन्हें बड़ी सेवा की इतने जी। ओके, जो ये लेंटर पाया तो वह बीमार सीगा, तो 3-4 इतने ही मंजा रखा उन्हें जी। बंदा शरदा बड़ी जी। हाँ जी हाँ जी हाँ जी, बड़ा वधिया सीगा साडा वो, उत्ते कृपा भी सी महाराज जी। पहले पहुंच रहे दोबारा इतने आके पोस्टी नौकरी मिल गई, तो बड़ी ठीक सी। चलो चलो अज तक बाकी फिर जगे हर ने भी पूरी सेवा ले ली है ना जी। अच्छा ने मुंडिया ने जगा होया, ये साडा बाज होया, ये साडा दाना, ये तो कितने भी सेवा हो किसी भी गुरुद्वारा साहब, ये पक्की सेवा करते करते सीत अपने माड़ी तो हो जी। ये साडे सेवादारा की पक्की टीम है जी, किन्ना विच सारे ये उत्थे पहुंच जाए जिथे सेवा लाई उत्थे पहुंच जाते हैं जी। इधर एक बिल्कुल जी बिल्कुल, मैं भी चैनल एक बाजू भी खोल रहा है, बाजू ने सपोर्ट करो भाई, बाजू भी चैनल खोल रहा है नवा, तो बाजू चैनल का नाम दस दे। अच्छा अच्छा, ये जग्गा चैनल है जी। चलो इधर उत्थे मंदिर सीगे, उत्थे भी जग्गा सीगा जी, जग्गा तो सेवादार वधिया जी, सेवादार जग्गा तो। हाँ हाँ हाँ, इन्हें तो पता लगना चाहिए भी कितने सेवा चलती है। ये अपने आप पहुँच जाते हैं मुंडे, 7-8 जन टीम है इन्हें, वधिया साढ़े पिंड बेनती करदे आ
ਸਾਡੀ ਕਿਰਪਾ ਕਰਦਾ ਮਹਾਰਾ ਸੱਚੇ ਪਾਤਸ਼ਾਹ ਸੰਗਤ ਸਾਥ ਦਿੰਦੀ ਹੈ ਤਾਂ ਜਿਹੜੀ ਤੁਹਾਡੀ 24 ਘੰਟੇ ਲਾਈਟ ਇੱਥੋਂ ਆ ਨੇੜੇ ਹੀ ਹੈ ਪੱਕੀ ਹੋ ਜੂਗੀ ਇਹ ਸਕਿਉਰਟੀ ਭਰ ਕੇ ਲਾਉਣੀ ਸਾਡੀ ਜਿਵੇਂ ਹਜੂ ਇਹ ਕਿਤੇ ਤੁਸੀਂ ਕੋਈ ਨਹੀਂ ਭਰ ਰਹਾਗਾ ਸਕਿਉਰਟੀ ਆਪਾਂ ਭਰ ਹੀ ਦੇਣੇ ਸਕਿਉਰਟੀ ਦਾ ਕੋਈ ਚੱਕਰ ਨਹੀਂ ਸਕਿਉਰਟੀ ਦੇ ਕੋਈ ਚੋਣ ਜਾਪਤਾ ਨਹੀਂ ਹੈਗਾ ਸਕਿਉਰਟੀ ਦੀ ਭਰ ਦਿੰਦੇ ਆ ਮੰਦਿਰ ਦੇ ਨਾਂ ਤੇ ਮੇਰਾ ਇੱਕ ਪੋਲ ਲੱਗੂ ਜਿਹੜਾ ਖਰਚਾ ਖੁਰਚਾ ਹੋਗਾ ਬਾਅਦ ਚ ਹੁੰਦਾ ਰਹੂਗਾ ਬਹੁਤ ਦੀ ਗੱਲ ਹੈ ਕਿਉਂ ਠੀਕ ਹੈ ਨਾ ਬਿਲਕੁਲ ਜੀ ਹਾਂ ਜੀ ਅਸੀਂ ਤੁਹਾਡੇ ਨਾਲ ਵਾਅਦਾ ਕਰਦੇ ਆ ਵਾਅਦਾ ਕਰਦੇ ਆ ਤੁਸੀਂ ਇੱਕ ਕਿਤੇ ਆਓ ਉੱਥੇ ਸਮਾਣੇ ਸਕਿਉਰਟੀ ਭਰ ਲਓ ਬਿਲਕੁਲ ਬਿਲਕੁਲ ਸਕਿਉਰਟੀ ਦੇ ਕੋਈ ਚੋਣ ਜਾਪਤਾ ਨਹੀਂ ਹੈਗਾ ਹਾਂ ਜੀ ਹਾਂ ਨਾਲੇ ਕਾਫੀ ਸ਼ਰਧਾ ਸਾਨੂੰ ਐਲਾਨ ਕਰਨ ਤੇ ਚੋਣ ਜਾਪਤਾ ਸਕਿਉਰਟੀ ਵੀ ਸਸਤੀ ਆਪਣੇ ਪਿੰਡ ਦੀ ਵੀ ਬੜੀ ਸ਼ਰਧਾ ਹੈਗੀ ਮੈਂ ਸਵੇਰੇ ਆਇਆ ਸੀਗਾ ਬਹੁਤ ਲੰਬੀ ਲਾਈਨ ਲੱਗੀ ਹੋਈ ਸੀ ਜੀ ਲੱਗੀ ਲੱਗੀ ਤੂੰ ਤਾਂ ਹੋਇਦਾ ਹੈ ਬਿਲਕੁਲ ਜੀ ਬਿਲਕੁਲ ਚਲੋ ਬਾਕੀ ਹੁਣ ਵਧੀਆ ਸਾਫ ਸਫਾਈ ਰਹਿਣ ਲੱਗ ਗਈ ਹਾਂਜੀ ਹਾਂਜੀ ਬਿਲਕੁਲ ਪੂਰਾ ਵਧੀਆ ਜੀ ਬਾਕੀ ਕਿਰਨਾਂ ਵੀ ਸੇਵਾਦਾਰ ਪੱਕਾ ਹੈ ਜੀ ਹਾਂਜੀ ਪੂਰੇ ਨੇ ਜੀ ਉਹ ਸਾਡਾ ਕਿਰਨਦੀਪ ਆ ਜੀ ਮੈਂਬਰ ਆ ਮੌਜੂਦਾ ਬੜਾ ਵਧੀਆ ਸੇਵਾਦਾਰ ਹੈ ਵੀ ਲਾਕੇ ਦੁੱਧ ਦਾ ਲੰਗਰ ਹੀ ਚੱਲੀ ਜਾਣ ਰਿਹਾ ਹਾਂ ਜੀ ਦੁੱਧ ਦਾ ਲੰਗਰ ਹਾਂ ਜੀ ਹਾਂ ਸਵੇਰੇ ਚੱਲ ਰਿਹਾ ਸਾਜਰੇ ਦਾ ਹਾਂਜੀ ਹਾਂਜੀ ਵਾਹ ਜੀ ਇਹ ਕੀ ਜਾਨੀ ਇਹ ਇਦਾਂ ਥੋੜੀ ਦੁੱਧ ਦਾ ਘੱਟ ਪੀਂਦੇ ਨੇ ਚਾਹ ਵਾਲਾ ਜਿਆਦਾ ਕਹੀ ਜਾਂਦੇ ਮੈਂ ਕਿਹਾ ਚਾਹ ਵੀ ਅੱਗੇ ਤੋਂ ਸੇਵਾ ਲਾਉਂਗਾ ਜੀ ਮੈਂ ਜ਼ਰੂਰ ਹਾਂ ਅੱਜ ਤੱਕ ਕਿੰਨੇ ਫਿਰ ਦੁੱਧ ਦੀ ਸੇਵਾ ਚੱਲ ਰਹੀ ਹੈ ਨਾ ਦੁੱਧ ਦੀ ਬਸ ਕਰਪਾ ਜੀ ਨਗਰ ਦੀ ਚੱਲੀ ਜਾਂਦਾ ਇਹਦੇ ਵਿੱਚ ਹੀ ਪਾਈਏ ਪੱਤੀ ਬਾਹਰ ਨਹੀਂ ਲਿਆ ਕੇ ਹਾਂ ਦੁੱਧ ਵੀ ਆਰਡਰ ਰੱਖਿਆ ਕਰਾਂਗੇ ਚਾਹ ਵੀ ਜਿਹੜੇ ਚਾਹ ਪੀਣੀ ਚਾਹ ਵੀ ਫਿਰ ਦੁੱਧ ਪੀਣਾ ਦੁੱਧ ਵੀ ਹੈ ਨਹੀਂ ਹੁਣ ਵੀ ਦੁੱਧ ਵੀ ਬੜਾ ਵਧੀਆ ਬਣਿਆ ਹੋਇਆ ਹੈਗਾ ਜਿਆਦਾ ਚਾਹ ਵਾਲੇ ਹੁੰਦੇ ਨੇ ਹਾਂ ਜੀ ਹਾਂ ਚਾਹ ਵਾਲੇ ਚਾਹ ਜਾਂਦੇ ਮੈਂ ਤਾਂ ਇਹ ਮੈਂ ਚੱਗ ਨੂੰ ਚਾਹ ਹੋਰ ਫਿਰ ਅੰਕਲ ਜੀ ਠੀਕ ਹੈ ਜੀ ਵਧੀਆ ਸੇਤਾ ਠੀਕ ਨੇ ਹਾਂ ਠੀਕ ਠਾਕ ਚਲੋ ਵਧੀਆ ਹੋਰ ਸੁਬੇਦਾਰ ਜੀ ਵਧੀਆ ਤੇ ਬਾਜ ਸੇਵਾਦਾਰ ਲੱਗ ਰਿਹਾ ਵਿਚਾਰਾ ਤਾਰਾਂ ਨੂੰ ਸੈਟਿੰਗ ਕਰਨਾ ਦੁੱਧ ਦਾ ਦੇਖੋ ਟੇਸਟ ਦੇ ਦੁੱਧ ਦਾ ਉਹ ਆ ਜੀ ਦੁੱਧ ਬੜਾ ਵਧੀਆ ਬਣਿਆ ਹੋਇਆ ਜੀ ਮੈਂ ਵੀ ਸਵੇਰੇ ਉਹ ਕਰਿਆ ਪੀਤਾਗਾ ਆ ਦੇਖੋ ਖੋਆ ਤਾਰਾ ਬਿਲਕੁਲ ਬਿਲਕੁਲ ਇਹਨਾਂ ਨੇ ਕਾੜ ਕਾੜ ਕੇ ਇਹਦਾ ਖੋਆ ਬਣਾਤਾ ਸਵੇਰੇ 2 ਵਜੇ ਦਾ ਚੱਲ ਰਿਹਾਗਾ ਹੈ ਰਾਤ ਉਹਦਾ ਕੜੀ ਜਾਂਦਾ ਜੀ ਕਾੜ ਕਾੜ ਕੇ ਇਹਦਾ ਖੋਆ ਬਣਾਤਾ ਮੁੰਡਿਆਂ ਨੇ ਜੇ ਮੈਂ ਲੱਗਦਾ ਵਿੱਚ ਇਹਦੇ ਕਿਲੋ ਮਿੱਠਾ ਹੋਰ ਪੈ ਗਿਆ ਇਹਦੀ ਬਰਫੀ ਬਣ ਜੂਗੀ ਬਿਲਕੁਲ ਜੀ ਹੈਨਾ ਬਿਲਕੁਲ ਜੀ ਬਿਲਕੁਲ ਹਾਂਜੀ ਇਹ ਸਾਡਾ ਜੱਗੀ ਹੈ ਜੀ ਹਾਂ ਜੱਗੀ ਕਿਤੇ ਕੋਈ ਪ੍ਰੋਗਰਾਮ ਹੋਵੇ ਹੋ ਜਾ ਇਹਦੀ ਸੇਵਾ ਪੱਕੀ ਹੁੰਦੀ ਹੈ ਇਹਦੀ ਪੱਕੀ ਇਹ ਸਾਡਾ ਢੋਲੀ ਹੈ ਜੀ ਹਾਂ ਮੈਂ ਸਵੇਰੇ ਆਇਆ ਸੀ ਸਵੇਰੇ ਬਿਲਕੁਲ ਲੱਗ ਰਿਹਾ ਸੀ ਵਾਦਾ ਮੇਲਾ ਸਾਡੇ ਉੱਥੇ ਸ਼ਿਵਜੀ ਮਹਾਰਾਜ ਦੇ ਗਰਾਊਂਡ 'ਚ ਕੋਈ ਪ੍ਰੋਗਰਾਮ ਹੋਵੇ ਗੇਮਾਂ ਦਾ ਹੋਵੇ ਮਾੜੀ ਹੋਵੇ ਇਹਦੇ ਵੀ ਆਪਣੇ ਆਪ ਪਹੁੰਚ ਜਾਈਏ ਵੀ ਵਾਹ ਜੀ ਬੰਦਾ ਇੱਕ ਨੰਬਰ ਹੈ ਜੀ ਗੁੱਡ ਬੰਦਾ ਇਹ ਹਾਂ ਇਹਨੂੰ ਤਾਂ ਫਿਰ ਇਹ ਸਾਡੇ ਬਰੀਕ ਸਿੰਘ ਆ ਗਏ ਨੰਬਰਦਾਰ ਜੀ ਸਾਡੇ ਕੋਠਿਆਂ ਵਾਲੇ ਮੈਂਬਰ ਸਾਹਿਬ ਆ ਗਏ ਜੀ ਇਹ ਅੱਜ ਲੇਟ ਹੀ ਹੋ ਗਿਆ ਹੈ ਇਹਨਾਂ ਨੇ ਲੇਟ ਹਾਜ਼ਰੀ ਲਵਾਈ ਅੱਜ ਆਪਣੇ ਲਈ ਇਹ ਥੋੜੇ ਜਿਹਾ ਅੱਜ ਗਏ ਸੀ ਜੀ ਆ ਜੇ ਇਹਨਾਂ ਨੂੰ ਕੰਮ ਬਹੁਤ ਹੈ ਜੀ ਮੈਂਬਰ ਸਾਹਿਬ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਲੇਟ ਹੋ ਗਏ ਕੀ ਗੱਲ ਥੋੜਾ ਬਿਜ਼ੀ ਤੇ ਘਰੇ ਜੀ ਆ ਪਿੱਛੇ ਢੀਂਡਸਾ ਸਾਹਿਬ ਲਕੋ ਰੱਖੇ ਨੇਗੇ ਢੀਂਡਸਾ ਸਾਹਿਬ ਸਾਹਮਣੇ ਆਓ ਢੀਂਡਸਾ ਸਾਹਿਬ ਕੀ ਹਾਲ ਨੇ ਢੀਂਡਸਾ ਜੀ ਲੈ ਵੀ ਢੀ ਅੱਜ ਡਿਊਟੀ ਇਹਨਾਂ ਦੀ ਸਖਤ ਹੈਗੀ ਕੰਮ ਦੀ ਮਦਦ ਕਰਾਈ ਜਾਵੇ ਇਹਨਾਂ ਦੀ ਹੈਨਾ ਇਹਨਾਂ ਦਾ ਕੰਮ ਜ਼ਿਆਦਾ ਖਿੰਡਿਆ ਹੋਇਆ ਹੈਗਾ ਇਹ ਸਾਡਾ ਪੁੱਤੂ ਹੈ ਉਹਦੇ ਬਹੁਤ ਸਤਿ ਸ਼੍ਰੀ ਅਕਾਲ ਢੀਂਡਸਾ ਸਾਹਿਬ ਦਾ ਊਂ ਹੀ ਨਹੀਂ ਕਰਦੇ ਇੱਧਰ ਨੂੰ ਅੱਜ ਠੀਕ ਹੈ ਅੱਜ ਬੋਲਦਾ